ਸਤਿ ਸ਼੍ਰੀ ਅਕਾਲ, ਵੈਲਕਮ ਬੈਕ ਟੂ ਅਵਰ ਚੈਨਲ। ਆਈ ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਅਤੇ ਰਾਜੀ ਖੁਸ਼ੀ ਹੋਵੋਗੇ। ਹੁਣ ਟਾਈਮਿੰਗ ਹੋਈ ਹੈ 10:15 ਅਤੇ ਅਵਿਸ਼ ਚੱਲ ਰਿਹਾ ਸੀ ਘਰ, ਅਤੇ ਤੁਹਾਨੂੰ ਦੱਸਿਆ ਉਹ ਸ਼ੋਪਿੰਗ ਕਰਨ ਆਇਆ ਸੀ, ਅਤੇ ਤੁਹਾਨੂੰ ਦਿਖਾਉਂਦੀ ਕੀ ਸ਼ੋਪਿੰਗ ਕੀਤੀ ਆ ਉਹਨੇ। ਕੋਈ ਉਹਨੇ ਆਪਣੀ ਵਾਈਫ ਲਈ ਚੂੜਾ ਲਿਆ, ਅਤੇ ਦੇਖੋ ਕਿੰਨਾ ਸੋਹਣਾ ਵਾ। ਉਹ ਮੈਨੂੰ ਮੇਰਾ ਜੀ ਕਰ ਗਿਆ ਪਾਉਣ ਨੂੰ, ਕਿ ਕੁਛ ਟੋਪਸ ਅਤੇ ਟੀ ਸ਼ਰਟਸ ਤੈਅ ਕਰ ਰਹੇ ਸੀ, ਅਸੀਂ ਕਿਹਾ ਚਲੋ ਬੈਗ ਪੈਕ ਕਰ ਦਿੰਦੇ ਹਾਂ। ਅਤੇ ਆ ਕੁਛ ਪੈਂਟਾਂ ਹਾਲੇ ਸੈੱਟ ਕਰ ਰਹੇ, ਕੁੜਤਾ ਅਤੇ ਸੈੱਟ ਕਰਦੇ ਮੈਨੂੰ ਆਪਦੇ ਤਾਂ ਕਰਨਾ ਨਾ, ਤੇਰੇ ਸੈੱਟ ਕਰ ਰਹੇ ਮੈਨੂੰ ਆਪਦੇ ਸੈੱਟ ਨਹੀਂ ਕਰਨਾ ਤੇਰੇ ਕਰਕੇ ਦਿਆਂਗੇ। ਚੱਲ ਤੂੰ ਮੇਰਾ ਭਰਾ ਆਣਾ, ਠੀਕ ਹੈ। ਮੈਂ ਬੜਾ ਟੀ ਸ਼ਰਟ ਦਾ ਪਾਈ, ਮੈਂ ਕਿਹਾ ਲੋਰਾ ਪੈਂਟਾਂ ਦਾ ਪਾ ਦਾਂ ਕਿਸੇ ਉਹਦੇ 'ਚ। ਰੱਬ ਪਾਣੀ ਹੁਣ ਹਾਂ ਇਹ ਪਾਉਣੀ। ਚੱਲਿਆ ਭਾਈ ਸਾਡਾ ਮੁੰਡਾ ਦੇਖ ਲਓ, ਅਵਿਸ਼ ਚਲਾ ਗਿਆ ਸੀਗਾ 11:30 ਦੇ ਕਰੀਬ ਗਿਆ ਸੀਗਾ ਅਵਿਸ਼, ਅਤੇ ਨਾਲ ਹੀ ਪਾਪਾ ਪਹਿਲਾਂ ਉਹਨੂੰ ਬੱਸ ਸਟੈਂਡ ਛੱਡ ਕੇ ਆਏ, ਫਿਰ ਮੋਕਸ਼ੀ ਨੂੰ ਲੈ ਸੈਂਦੇ ਹੋਏ, ਕਿਉਂਕਿ ਮੋਕਸ਼ੀ ਸਕੂਲ ਗਈ ਹੋਈ ਸੀ ਨਾ, ਅਤੇ ਆਉਂਦੇ ਹੋਏ ਉੱਧਰੋਂ ਹੀ ਵਾਪਸ ਅਤੇ ਮੋਕਸ਼ੀ ਨੂੰ ਲੈ ਕੇ ਆਏ ਪਾਪਾ। ਅਤੇ ਮੋਕਸ਼ੀ ਸਕੂਲ ਤੋਂ ਆ ਗਈ ਸੀ, ਹੁਣ ਟਾਈਮ 1:30 ਉਦੋਂ ਮੈਂ ਥੋੜ੍ਹਾ ਜਿਹਾ ਸ਼ੂਟ ਨਹੀਂ ਕਰ ਪਾਈ ਬਿਕੋਜ਼ ਅਵਿਸ਼ ਨੇ ਪਤਾ ਨਹੀਂ ਲੱਗਿਆ 5 ਮਿੰਟ 'ਚ ਪਹਿਲਾਂ ਸ਼ੋਪ 'ਤੇ ਗਿਆ ਸੀ, ਕੋਈ ਸਮਾਨ ਲੈਣਾ ਸੀਗਾ, ਫਿਰ ਆਇਆ ਅਤੇ ਕਹਿੰਦਾ ਬਾਏ ਬਾਏ ਬਾਏ, ਫਿਰ ਮੇਰੇ ਹੱਥ 'ਚ ਫੋਨ ਨਹੀਂ ਸੀ, ਮੈਂ ਰਿਕਾਰਡ ਹੀ ਨਹੀਂ ਕਰ ਪਾਈ। ਅਤੇ ਬਸ ਮੋਕਸ਼ੀ ਵੀ ਸਕੂਲ 'ਚ ਆ ਗਈ ਸੀਗੀ, ਮੋਕਸ਼ੀ ਸਕੂਲ ਤੋਂ ਆ ਗਈ ਸੀ ਅਤੇ ਹੁਣ ਉਹ ਖੇਲ ਰਹੀ ਹੈ। ਉਹ ਮੋਕਸ਼ੀ ਆਈ ਹੈ ਤਾਂ ਉਹਨੇ ਮੇਰਾ ਫੋਨ ਫੜ ਲਿਆ, ਉਹਨੇ ਫਿਰ ਵੀ ਮੈਨੂੰ ਰਿਕਾਰਡ ਨਾ ਕਰਨ ਦਿੱਤਾ ਕੁਛ, ਕਿ ਚਲੋ ਮੈਂ ਉਹਨੂੰ ਦਿਖਾ ਦਾ ਉਹ ਆ ਗਈ ਹੈ। ਪਰ ਫਿਰ ਹੁਣ ਮੈਂ ਕਿਹਾ ਚਲੋ ਮੇਰੇ ਹੱਥ 'ਚ 10 ਮਿੰਟ ਫੋਨ ਆਇਆ, ਤੁਹਾਡੇ ਨਾਲ ਗੱਲਬਾਤ ਕਰਕੇ ਤੁਹਾਨੂੰ ਦੱਸ ਦਾਂ ਕਿ ਮੋਕਸ਼ੀ ਵੀ ਆ ਗਈ ਸੀ ਅਤੇ ਮੰਨੂ ਦੀ ਰੋਟੀ ਮੈਂ ਪੈਕ ਕਰਤੀ, ਉਹ ਵੀ ਹੁਣ ਪਾਪਾ ਲੈ ਕੇ ਜਾਣਗੇ। ਅਤੇ ਹੁਣ 1:30 ਸੀ, ਮੈਂ ਫਰੀ ਸੀਗੀ, ਮੈਂ ਕਿਹਾ ਚਲੋ ਤੁਹਾਡੇ ਨਾਲ ਥੋੜ੍ਹੀ ਬਹੁਤ ਗੱਲਬਾਤ ਕਰ ਲਾਂ। ਅੱਜ ਤਾਂ ਵੈਸੇ ਬੋਰਿੰਗ ਡੇ ਹੈ, ਕਿਉਂਕਿ ਤੁਹਾਨੂੰ ਪਤਾ ਜਦੋਂ ਘਰ ਕੋਈ ਆਉਂਦਾ ਹੈ ਨਾ ਚਲਾ ਜਾਂਦਾ ਤਾਂ ਥੋੜ੍ਹਾ ਜਿਹਾ ਬੋਰਿੰਗ ਜਿਹਾ ਹੋ ਜਾਂਦਾ, ਕਿਉਂਕਿ ਇੰਨੇ ਦਿਨ ਹੋ ਗਏ ਥੋੜ੍ਹਾ ਮਨ ਲੱਗਿਆ ਹੋਇਆ ਸੀਗਾ, ਅਤੇ ਹੁਣ ਥੋੜ੍ਹਾ ਜਿਹਾ ਬੋਰਿੰਗ ਜਿਹਾ ਹੋਇਆ ਪਿਆ ਕਿ ਅਜੀਬ ਜਿਹਾ ਹੀ ਘਰੋਂ ਕੋਈ ਚਲ ਗਿਆ, ਅਤੇ ਬਸ ਖਾਲੀ ਖਾਲੀਪਨ ਜਿਹਾ ਫੀਲ ਹੋ ਰਿਹਾ। ਅਤੇ ਬਸ ਆਪਾਂ 5 ਮਿੰਟ 10 ਮਿੰਟ ਮੈਂ ਕਿਹਾ ਚਲੋ ਹੁਣ ਰੋਟੀ ਚੱਲ ਗਈ, ਰੈਸਟ ਕਰ ਲੈਂਦੇ ਹਾਂ। ਮੋਕਸ਼ੀ ਖੇਲ ਰਹੀ ਹੈ, ਬਲੀਜ਼ ਆਈ ਹੋਈ, ਉਹਦੀ ਬੂਆ ਬੈਠੀ ਉੱਧਰ ਮੰਮਾ ਦੇ ਕਮਰੇ 'ਚ ਅਤੇ ਮੰਮੀ ਵੀ ਬੈਠੇ ਨੇ, ਅਤੇ ਉਹ ਆਪਣਾ ਖੇਲ ਰਹੀ ਹੈ ਉਹਨਾਂ ਨਾਲ ਲੱਗੀ ਹੋਈ ਹੈ। ਅਤੇ ਮੈਂ ਕਿਹਾ ਚਲੋ ਖੇਲਦੀ ਰਹੇ ਅਤੇ ਇੰਨੇ ਮੈਂ ਤੁਹਾਡੇ ਨਾਲ 10 ਮਿੰਟ ਗੱਲ ਕਰ ਲੈਣੀ, ਨਹੀਂ ਤਾਂ ਫਿਰ ਉਹਨੇ ਕਰਨ ਨਹੀਂ ਦੇਣੀ, ਕਿਉਂਕਿ ਉਹ ਮੇਰੇ ਹੱਥੋਂ ਹੱਥ 'ਚ ਫੋਨ ਖੋਹ ਲੈਂਦੀ ਹੈ, ਅਤੇ ਹੁਣ ਤਾਂ ਉਹ ਗਾਈਸ ਨਾਲ ਗੱਲਾਂ ਵੀ ਕਰਦੀ ਹੈ ਮੇਰੀਆਂ ਨਾਲ, ਮੇਰੇ ਫਰੈਂਡਸ ਨਾਲ, ਮੇਰੇ ਫਰੈਂਡਸ ਨਾਲ ਗੱਲਾਂ ਕਰਦੀ ਹੈ। ਅਤੇ ਚਲੋ ਕੋਈ ਨਹੀਂ, ਬਸ ਇਹੀ ਸੀਗਾ ਅੱਜ ਦਾ ਦਿਨ। ਅੱਜ ਥੋੜ੍ਹਾ ਬੋਰਿੰਗ ਡੇ ਸੀ, ਅੱਜ ਮੈਂ ਜ਼ਿਆਦਾ ਕੰਮ ਵੀ ਨਹੀਂ ਕਰਿਆ ਘਰ, ਕਿਉਂਕਿ ਅੱਜ ਮੇਰੀ ਥੋੜ੍ਹੀ ਜਿਹੀ ਤਬੀਅਤ ਵੀ ਡਾਊਨ ਹੈ, ਮੇਰਾ ਪੇਟ ਦਰਦ ਬਹੁਤ ਹੋ ਰਿਹਾ, ਕਾਫੀ ਦਿਨਾਂ ਤੋਂ ਹੋ ਰਿਹਾ, ਪਤਾ ਨਹੀਂ ਕੀ ਚੱਕਰ ਹੈ, ਕੀ ਦਿੱਕਤ ਹੈ, ਸਮਝ ਨਹੀਂ ਆ ਰਿਹਾ ਮੇਰਾ ਪੇਟ ਦਰਦ ਹੁੰਦਾ।
ਚਲੋ ਚੈੱਕਅਪ ਕਰਾਵਾਂਗੇ ਡਾਕਟਰ ਤੋਂ ਵੀ ਕੀ ਦਿੱਕਤ ਹੈ ਪੇਟ 'ਚ। ਪਤਾ ਨਹੀਂ ਕੁਛ ਫਾਸਟ ਫੂਡ ਖਾਇਆ ਉਹਦੇ ਕਰਕੇ ਹੋ ਰਿਹਾ ਦਰਦ, ਜਿਵੇਂ ਮੈਦਾ ਮੁੱਦਾ ਖਾ ਲੈਂਦੇ ਆ ਕਈ ਵਾਰ ਜ਼ਿਆਦਾ ਫਾਸਟ ਫੂਡ, ਤਾਂ ਪਤਾ ਨਹੀਂ ਕਿਉਂ ਥੋੜ੍ਹਾ ਥੋੜ੍ਹਾ ਦਰਦ ਹੁੰਦਾ ਪੇਟ। ਅਤੇ ਮੇਰੀ ਤਬੀਅਤ 'ਚ ਠੀਕ ਨਹੀਂ ਸੀ ਕੁਛ, ਮੈਂ ਤਾਂ ਨਹੀਂ ਜ਼ਿਆਦਾ ਸ਼ੂਟ ਕਰ ਪਾਈ। ਪਹਿਲ ਤਾਂ ਮੈਂ ਚਾਹੁੰਦੀ ਸੀ ਤੁਹਾਨੂੰ ਸਾਰਿਆਂ ਨੂੰ ਨਾ ਹੀ ਦੱਸਾਂ ਕਿ ਮੇਰੀ ਤਬੀਅਤ ਨਹੀਂ ਠੀਕ, ਫਿਰ ਮੈਂ ਕਿਹਾ ਚਲੋ ਦੱਸ ਦਿੰਦੀ ਹਾਂ ਵੀ ਜ਼ਿਆਦਾ ਸ਼ੂਟ ਤਾਂ ਨਹੀਂ ਕਰ ਪਾਈ ਕਿਉਂਕਿ ਤੁਹਾਡੀ ਤਬੀਅਤ ਨਹੀਂ ਠੀਕ। ਅਤੇ ਜਿੰਨੀ ਕੁ ਹੋਊਗਾ ਮੈਂ ਤੁਹਾਡੇ ਲਈ ਸ਼ੂਟਿੰਗ ਕਰੂੰਗੀ, ਜੋ ਜੋ ਵੀ ਕਰਾਂਗੀ। ਅਤੇ ਚਲੋ ਹੁਣ ਬਾਅਦ 'ਚ ਮਿਲਦੇ ਹਾਂ, ਠੀਕ ਹੈ। ਖੁਸ਼ੀ ਸਕੂਲ ਤੋਂ ਆ ਗਈ ਸੀ, ਪੁੱਤ ਦੱਸ ਦੇ। ਮੋਕਸ਼ੇ ਕਿਆ ਖਾ ਰਹੇ ਹੋ? ਚੋਕਲੇਟ? ਚੋਕਲੇਟ ਖਾ ਰਹੇ ਹੋ? ਇੱਧਰ ਦੱਸ, ਇੱਧਰ ਆ। ਹਾਏ ਗਾਇਜ਼, ਆਮ ਈਟਿੰਗ ਮਾਈ ਚੋਕਲੇਟ। ਪਤਾ ਨੀ ਕੋਲਡ ਡਰਿੰਕ ਕੀ ਚੀਜ਼ ਹੈ, ਮੂੰਹ ਅੱਡਿਆ ਗਿਆ ਉਹਦਾ। ਦੇਖ ਲੋ ਆ ਰਹੀ ਮੋਕਸ਼ੀ, ਗੱਲਾਂ ਤਾਂ ਕਰ ਲਾ ਜਿਵੇਂ ਕੱਲ ਕਰ ਰਹੀ ਸੀ। ਹੈਂ ਸਨੀ ਕਹਿੰਦਾ ਬੇਬੀ, ਮੈਂ ਕਿਹਾ ਚੱਲ ਪਰੇ ਹਟ। ਕੋਈ ਪਤਾ ਨੀ ਜਦੋਂ ਬਦਲ ਨੂੰ ਬਦਲਦੇ ਆ ਨਾ। ਰੀਜਾ ਕੀ ਮੈਰਿਜ ਹੋ ਜਾਏਗੀ, ਤੂੰ ਚਲੀ ਜਾਏਗੀ ਆਪਣੇ ਸਸੁਰਾਲ ਮੇ, ਸ਼ਾਦੀ ਹੋਏਗੀ ਰੀਜਾ ਕੀ ਅਬ। ਨਹੀਂ ਕਿ ਕੰਨ ਨਹੀਂ ਬਣਾਉਣੇ, ਕੰਨ ਨਹੀਂ ਬਣਾਉਣੇ। ਆਂਟੀ ਪੈਦਾ ਹੁੰਦੇ ਤਾਂ ਬਣਾ ਦਿੰਦੇ ਲੋਕ, ਪੈਦਾ ਹੁੰਦੇ ਤਾਂ ਬਣਾ ਦਿੰਦੇ ਤਾਂ ਵਧੀਆ ਸੀ ਸਭ, ਪੈਦਾ ਹੁੰਦੇ ਤਾਂ ਉਹਦਾ ਬੱਚਾ ਛੇੜਦਾ ਨਹੀਂ, ਹੁਣ ਇਹਨੇ ਛੇੜਨਾ ਹੈ। ਜਾ ਰਹਾ ਹਾਂ ਬੇਟੇ, ਚਲਾ ਜੀ। ਕਹਾਂ ਜਾ ਰਹੀ ਹੈ? ਮੇਰੇ ਨਾਲ। ਮੈਨੂੰ ਨਾ ਛੇੜੀ, ਮੈਂ ਮਸਾ ਥੋੜੀ ਠੀਕ ਹੋਈ। ਗੇਟ ਕੋਲ ਜਾਂਦੇ ਜਾਂਦੇ ਲੀਜਾ ਹੁਣੇ ਤਾਂ ਕਰ ਗਈ ਆਂਟੀ। ਕਦੋਂ? ਥੋੜੀ ਦੇਰ। ਤੇਰੇ ਕੋਲ ਯਹਾਂ ਪੇ ਕਿਆ ਹੋ ਰਿਹਾ ਹੈ? ਪਾਰੀ ਤੋਂ ਕਰ ਲੈ। ਉਹ ਸਾਹ ਜਾ ਰਹੀ ਹੈ। ਮੈਂ ਵੀ ਤਾਂ ਦਾਦੀ ਹੂੰ ਆਕੇ। ਬਾਏ ਮੋਕਸ਼ੀ। ਸੋ ਹਾਂਜੀ ਗਾਇਸ, ਮੋਕਸ਼ੀ ਗਈ ਹੁਣ ਆਪਣੀ ਬੂਆ ਨਾਲ ਖੇਲਣ, ਅਤੇ ਬਸ ਖੇਲ ਰਹੀ ਸੀ ਕਦੋਂ ਦੀ ਇੱਧਰ ਆਈ ਹੋਈ ਸੀ। ਜਦੋਂ ਉਹਨੂੰ ਦੱਸਿਆ ਮੰਮੀ ਨਾਲ ਬੈਠੀ ਸੀਗੀ, ਖੇਲ ਹੀ ਰਹੀ ਸੀ ਕਦੋਂ ਦੀ ਉਹਦੇ ਨਾਲ, ਅਤੇ ਹੁਣ ਉਹ ਉਹਦੇ ਘਰ ਚਲੀ ਗਈ। ਹੁਣ 10-15 ਮਿੰਟ ਦਿਨਾਂ 'ਚ ਖੇਲਣਾ ਹੋਇਆ ਉਹਨੇ, ਖੇਲ ਕੇ ਆ ਜਾਏਗੀ। ਸੋ ਬਣੇ ਰਹੋ। ਇੱਕ ਮਿੰਟ ਸਾਨੂੰ ਦਿਖਾਉਂਦੀ ਮੋਕਸ਼ੀ ਆਪਣੀ ਬੂਆ ਘਰ ਗਈ ਹੋਈ ਹੈ, ਹੁਣ ਦਿਖਾਉਂਦੀ ਹਾਂ, ਠੀਕ ਹੈ। ਲੋ ਇਹ ਆਪਣੀ ਬੂਆ ਘਰ ਆ, ਬੂਆ ਬੈਠੀ ਹੈ, ਤੇ ਆ ਉਹਦੀ ਮੰਮਾ। ਆ ਦੇਖ ਲੋ ਇਹ ਕੀ ਕਰਦੀ ਆਪਣੀ ਬੂਆ ਘਰ। ਇਹ ਆਂਟੀ ਲੀਜਾ ਦੇ ਮੰਮਾ, ਮੋਕਸ਼ੀ ਦੀ ਦਾਦੀ। ਠੀਕ ਹੈ, ਜਵਾਬ ਭੇਜਣੇ ਸ਼ੁਰੂ ਕਰਦੇ ਨੇ। ਕਾਦੇ ਜਵਾਬ? ਕਾਦੇ ਜਵਾਬ? ਲੀਜਾ ਵੱਡੇ ਬੱਚਿਆਂ ਦੀ ਵੀਡੀਓ ਵੀ ਭੇਜਦੀ। ਹਾਂ ਕਿਉਂ? ਅਰੇ ਤੂੰ ਜਵਾਬ ਜਾਮ ਜਾਮ ਜਾਮ
ये देखो गाइस मोक्षी क्या कर रही है। उनका खलारा ये मोक्षी ने पाया सारा, देख लो भाई ये सारा दिन खलारा पान आंदी है इधर। ये टॉप आ जाएगा हाँ जी। चल भी पहन के रखी, ये पहन के देख क्या ये पहना नया सूट। ये क्यों पहना तूने? ये भी पहना देख गंदा है ये, छोटी होगी पजामे बेटा आपको। ये पहना ये बड़ी है, ये पहना बड़ी है। ये पहन लो। हाँ ये पहन लो। पहन दो ठीक। सो हाँ जी गाइस ते असि आगे चली जा करो ते मोक्षी फिर दोबारा चल गई अपनी बुआ घर खेलन ते वो सारा दिन इधर उधर फिरती रहती है ताई टाइम पास शॉपिंग करन। राती 11:30 आए ने ते मोक्षी सो गई सी, 8 सो गई सी कल, बहुत जल्दी सो गई सी। तो फिर मैं रोटी बनाई, साड़ी मम्मी ने भी खा ली तो मैं भी खा ली सी। तो फिर मैं इन्हों की वेट कर रही थी तो फिर मैं भी लेट गई, लाइट बंद ऑफ करके मैं लेट गई सी। तो उस तो बाद फिर आए ने तो इन्होंने रोटी एक या दो इन्होंने रोटियां खाइया दोनों जने ने, बाकी रोटियां सारिया उमें पाइं। कहें बहरों चाम चूम खाए तो रात बहुत ज़्यादा लेट हो गए थे, मैं इन्होंने कहा भी दसी नहीं लेट। फिर अभिश ने जाना से उन्होंने आया मैं सारी शॉपिंग कर ला तो बस हूँ अपनी सारी शॉपिंग करके चला गया। उन्होंने भी इंजे से ना भी जी कोई एक अद्धा समान रह गया तो मैं वो अपना ले ला। तो यहाँ एक और चीज़ दिखाने मनु मेरे लिए लियाए सी बैली मेरी अलमारी पे एक बैलो तो वो आ गई छोटी हूँ वीडियो च लियाए सी, बहुत घंटा सिंपल सोबर जीवन समर है ना गर्मी है गर्मी च पाई जानी तुम दिखानी है सारे। वैसे तो बहुत घंट लुक पैना पर इन्हू छोटी कराना पैना। ये देखो दिख रही है, ये देखो जूडियो का टैग भी है। ये देखो हमारा जूडियो, जूडियो चो असं सारी चीजा जूडियो च लियाने। देखो जूडियो, जूडियो कौन कौन जाता भाई मैं तुम्हें पा के भी दिखाने, मैंने पूरी नहीं आई सी। ये देखो एक लगाने एक बार, ये मैंने पूरी किमें नहीं आई सी। एक सैकेंड ये आ देखो, ये आ देखो, आ देखो मेरी अड्डी तो किन्नी छोटी रह गई, इन्होंने मेरा साइज ही नहीं पता सी। अपने एस्टिमेट ना लिया ये है 38, ये देखो मैनू आंदा है 40। वैसे तो सोहनी बनी है बैली सिंपल सोबर जी, वैसे तो सोहनी बनी है सिंपल सोबर जी है ना, वैसे तो सोहनी सिंपल सोबर जी चीज़ा ही वधिया लगदियां ने, पर इन्हां नूं मेरा साइज़ नहीं पता छोटी लै। चलो हुण अलमारी पक दिंदे वापस रिटर्न करनी है ना। हुण फिर दिखाती तुहानूं मेरे लई नवां कुछ आया सी,
ਤੇ ਬਾਕੀ ਆਪਾਂ ਹੁਣ ਇਸ ਵਲੌਗ ਦਾ ਮੈਂ ਇੱਥੇ ਐਂਡ ਕਰਦੀ ਹਾਂ। ਜੇ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਬਾਏ ਬਾਏ।